ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਮੈਂ ਤੁਹਾਡੇ ਨਾਲ ਰੋਜ਼ ਆਇਲਟਸ ਤੇ ਸਪੋਕਨ ਨਾਲ ਰਿਲੇਟਡ ਕੋਈ ਨਾ ਕੋਈ ਵੀਡੀਓ ਲੈ ਕੇ ਰੂਬਰੂ ਹੁੰਦੀ ਹਾਂ। ਸੋ ਅੱਜ ਆਪਾਂ ਗੱਲ ਕਰਾਂਗੇ ਸਪੋਕਨ ਜਾਂ ਫਿਰ ਸਪੀਕਿੰਗ ਬਾਰੇ। ਠੀਕ ਆ, ਮੈਂ ਤੁਹਾਨੂੰ ਸਿਮੀਲਰ ਐਜ਼ ਦੱਸੂਗੀ ਜਿਹਦਾ ਆਇਲਟਸ ਵਿੱਚ ਸਪੀਕਿੰਗ ਹੁੰਦੀ ਆ ਫਸਟ ਰਾਊਂਡ ਜਾਂ ਫਸਟ ਮੀਨਸ ਕਿ ਸੈਕਸ਼ਨ 'ਚ ਕੀ ਹੁੰਦਾ ਹੈ। ਠੀਕ ਆ, ਪਹਿਲਾ ਗੱਲ ਤੁਹਾਨੂੰ ਇੱਕ ਗੱਲ ਕਲੀਅਰ ਕਰਦਾ ਮੀਨਸ ਕਿ ਅੱਜ ਕੱਲ੍ਹ ਮੀਨਸ ਕਿ ਹਾਂ ਇੰਸਟੀਟਿਊਟ ਦਾ ਵੀ ਮੀਨਸ ਕਿ ਫਰਜ਼ ਹੁੰਦਾ ਹੈ ਜਾਂ ਫਿਰ ਬਾਅਦ ਤੁਹਾਡੇ ਟੀਚਰ ਜੋ ਵੀ ਤੁਹਾਡਾ ਟਿਊਟਰ ਹੋਊਗਾ ਉਹਨੇ ਤੁਹਾਨੂੰ ਬਹੁਤ ਸਾਰੇ ਕੁਐਸਚਨ ਫਸਟ ਰਾਊਂਡ 'ਚ ਪੁੱਛੂਗੇ ਮੀਨਸ ਕਿ ਨੋਰਮਲ ਜੇ ਤੁਸੀਂ ਕਲਾਸ 'ਚ ਪ੍ਰੈਕਟਿਸ ਕਰਦੇ ਬਟ 80% ਚਾਂਸਿਸ ਹੁੰਦੇ ਆ। ਠੀਕ ਆ, ਬਟ ਟੋਟਲੀ ਵੀ ਡਿਪੈਂਡ ਨਹੀਂ ਹੋਣਾ ਵੀ ਤੁਸੀਂ ਇਹਨਾਂ 'ਤੇ ਡਿਪੈਂਡ ਹੋ ਜੂਗੀ, ਬਟ 80% ਚਾਂਸ ਹੁੰਦੀ ਆ ਵੀ ਟੌਪਿਕ ਤੁਹਾਨੂੰ ਯੂਅਰ ਸੈਲਫ, ਯੂਅਰ ਫੈਮਿਲੀ, ਯੂਅਰ ਹੋਮ ਟਾਊਨ, ਯੂਅਰ ਕੰਟਰੀ, ਯੂਅਰ ਕੁਆਲੀਫਿਕੇਸ਼ਨ, ਸੌਰੀ ਫੈਮਿਲੀ ਵਾਲਾ ਲਿਖ ਕੇ ਯੂਅਰ ਕੁਆਲੀਫਿਕੇਸ਼ਨ ਸਹੀ ਹੋਵੇ। ਠੀਕ ਆ, ਸੋ ਪਹਿਲੀ ਗੱਲ ਤਾਂ ਇਹ ਮੀਨਸ ਕਿ ਹੋਰ ਤਾਂ ਆਪਾਂ ਐਕਸਟਰਾ ਟੌਪਿਕ ਪ੍ਰਪੇਅਰ ਕਰਨੇ ਹੀ ਕਰਨੇ। ਪਹਿਲਾਂ ਮੇਨ ਇਹ 5 ਟੌਪਿਕ ਤਾਂ ਤੁਹਾਨੂੰ ਐਨ ਪੂਰੀ ਤਰ੍ਹਾਂ ਪ੍ਰਪੇਅਰ ਹੋਣਾ ਚਾਹੀਦੀ। ਇਹਨਾਂ ਦੇ ਆਨਸਰ ਤੁਹਾਨੂੰ ਟਿਪਸ ਤੇ ਹੋਣੇ ਚਾਹੀਦੇ ਵੀ ਜਿੱਦਾਂ ਦਾ ਇਹਨਾਂ 'ਚੋਂ ਕੋਈ ਵੀ ਕੁਐਸਚਨ ਆ ਜਾਵੇ ਮੈਂ ਉਸ ਟਾਈਮ ਕਿੱਦਾਂ ਪੈਰਾਫਰੇਜ਼ ਕਰਕੇ ਆਪਣਾ ਆਨਸਰ ਐਗਜ਼ਾਮੀਨਰ ਦੇ ਮੂਹਰੇ ਰੀਪ੍ਰਜੈਂਟ ਕਰਨਾ ਆ। ਠੀਕ ਹੈ, ਸੋ ਆਪਾਂ ਇਹਨਾਂ 'ਚੋਂ ਇੱਕ ਟੌਪਿਕ ਚੱਕਦੇ ਹਾਂ ਅੱਜ ਕੁਆਲੀਫਿਕੇਸ਼ਨ ਸਟੱਡੀ ਵਾਲੇ। ਠੀਕ ਆ, ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਉਹਨਾਂ ਨੇ ਸਬਜੈਕਟ ਪੁੱਛੇਗਾ ਵਟ ਡੂ ਯੂ ਸਟੱਡੀ, ਵੀ ਤੁਸੀਂ ਕੀ ਸਟੱਡੀ ਕੀਤੀ ਹੈ। ਸੋ ਨੋਰਮਲ ਇਹ ਕੁਐਸਚਨ ਵੇਰੀ ਕਰੂਗਾ ਪਰਸਨ ਟੂ ਪਰਸਨ, ਕੋਈ ਐਗਜ਼ਾਮ ਦੇਣ ਲਈ ਸੀਨੀਅਰ ਸੈਕੰਡਰੀ ਵਾਲਾ ਜਾਂਦਾ, ਕੋਈ ਬੈਚਲਰ ਵਾਲਾ ਜਾਂਦਾ, ਕੋਈ ਮਾਸਟਰ ਵਾਲਾ। ਠੀਕ ਆ, ਤੇ ਫਿਰ ਇਹਦਾ ਆਨਸਰ ਤੁਸੀਂ ਲਿਖਦਾ ਹੈ ਆਈ ਹੈਵ ਜਸਟ ਕੰਪਲੀਟਡ ਮਾਈ ਕੁਆਲੀਫਿਕੇਸ਼ਨ ਜਾਂ ਫਿਰ ਮਾਈ ਸੀਨੀਅਰ ਸੈਕੰਡਰੀ ਜਾਂ ਮਾਈ ਮਾਸਟਰ ਇਨ ਡੈਸ਼ ਫੀਲਡ। ਠੀਕ ਆ, ਉਹ ਦੱਸ ਦਿਓ ਵੀ ਮੈਂ ਆਹ ਵਾਲੀ ਫੀਲਡ 'ਚ ਆਪਣੀ ਕੰਪਲੀਟ ਕੀਤੀ ਆ ਸਟੱਡੀ। ਉਸ ਤੋਂ ਅੱਗੇ ਉਹ ਪੁੱਛੂਗਾ ਨੈਕਸਟ ਕੁਐਸਚਨ ਵੇਅਰ ਡੂ ਯੂ ਸਟੱਡੀ ਦੈਟ। ਠੀਕ ਆ, ਵੀ ਤੁਸੀਂ ਇਹ ਸਟੱਡੀ ਕਿੱਥੋਂ ਕੀਤੀ ਸੀ। ਇੱਥੇ ਆਪਾਂ ਕੀ ਦੱਸਾਂਗੇ ਵੇਅਰ ਯੂ ਸਟੱਡੀ ਦੈਟ, ਵੇਅਰ ਮੀਨਸ ਕਿ ਕਿੱਥੋਂ, ਦੱਸਾਂਗੇ ਆਪਾਂ ਲੋਕੇਸ਼ਨ, ਆਪਣੇ ਇੰਸਟੀਟਿਊਟ, ਆਪਣੇ ਕਾਲਜ, ਆਪਣੀ ਯੂਨੀਵਰਸਿਟੀ ਦੀ ਲੋਕੇਸ਼ਨ ਦੱਸੂਗੇ ਵੀ ਕਿੱਥੇ ਮੀਨਸ ਕਿ ਸਿਚੁਏਟਡ ਆ ਤੇ ਕਿੰਨੇ ਕਿਲੋਮੀਟਰ ਠੀਕ ਆ ਫਾਰ ਅਵੇ ਸੀ ਤੁਹਾਡੇ ਹੋਮ ਟਾਊਨ ਤੋਂ, ਵੀ ਆਪਣੇ ਹੋਮ ਟਾਊਨ ਤੋਂ ਕਿੰਨੇ ਕਿਲੋਮੀਟਰ ਫਾਰ ਅਵੇ ਸੀ ਇਹਦੇ ਵਿੱਚ ਆਪਾਂ ਉਹ ਦੱਸਾਂਗੇ। ਸੋ ਨੈਕਸਟ ਕੁਐਸਚਨ ਦੀ ਗੱਲ ਕਰੀਏ ਤੇ ਜੀ ਨੈਕਸਟ ਕੁਐਸਚਨ ਕੀ ਆ ਵਾਈ ਡਿਡ ਯੂ ਚੂਜ਼ ਦੈਟ ਸਬਜੈਕਟਸ, ਵੀ ਤੁਸੀਂ ਇਹ ਸਬਜੈਕਟ ਕਿਉਂ ਚੂਜ਼ ਕੀਤੇ ਆ। ਓਬਵੀਅਸਲੀ ਆਪਾਂ ਸਬਜੈਕਟ ਜਦੋਂ ਆਪਣੀ ਸੀਨੀਅਰ ਸੈਕੰਡਰੀ ਕੰਪਲੀਟ ਕਰਦੇ ਹਾਂ ਜੇ 10th ਕੰਪਲੀਟ ਕਰਦੇ ਆਪਾਂ ਸਬਜੈਕਟ ਉਹੀ ਚੂਜ਼ ਕਰਦੇ ਹਾਂ ਆਪਾਂ ਵਿੱਚ ਆਪਾਂ ਕੀਨ ਇੰਟਰਸਟਡ ਹੋਵਾਂਗੇ। ਠੀਕ ਆ, ਸੋ ਆਪਾਂ ਇੱਕ ਗੱਲ ਤਾਂ ਦੱਸਾਂ ਆਪਣੀ ਜਿਹੜੀ ਜਿਹਦੀ ਸਪੀਕਿੰਗ ਬਿਲਕੁਲ ਨਹੀਂ ਹੋਣੀ ਚਾਹੀਦੀ, ਬਿਲਕੁਲ ਰੀਅਲ ਐਂਡ ਨੈਚੁਰਲ ਹੋਣੀ ਚਾਹੀਦੀ ਆ। ਠੀਕ ਆ, ਸਿੰਪਲ ਕਹੋ ਆਈ ਹੈਵ ਕੀਨ ਇੰਟਰਸਟਡ ਇਨ ਦਿਸ ਫੀਲਡ ਜਾਂ ਮਾਈ ਟਿਊਟਰ ਜਾਂ ਮਾਈ ਪੇਰੈਂਟਸ ਗਾਈਡ ਟੂ ਮੀ ਟੂ ਮੀਨਸ ਕਿ ਚੂਜ਼ ਦੈਟ ਕਾइंड ऑफ सब्जेक्ट बिकॉज इट इज़ वेरी ठीक है बेनीफिशियल ठीक है फॉर मी इन फ्यूचर। ठीक है, सो इदा दसना भी तुसी ये सब्जेक्ट क्यों चूज़ किए। ठीक है, वैल पेड मीनस कि मैनू गा सैलरीज की मीनस कि एक्सैप्टेशन करना भी आह वाली फील्ड मेरे लिए बहुत वधिया आ। ठीक है, वो दसांगे। उस तो अगे इज़ इट पॉपूलर सब्जेक्ट इन योर कंट्री, जो नॉर्मल अजकल मीनस कि टैक्नोलॉजी का ईरा चल रहा। सो आप जो मान लो बैचलर डिग्री कंप्यूटर एप्लीकेशन की एग्जाम्पल लैके चलीए तो वही एग्जामिनर पूछे भी इज़ इट पॉपूलर सब्जेक्ट इन योर कंट्री, सो आप कहेंगे अफकोर्स इट इज़ अ वेरी पॉपूलर सब्जेक्ट राइट नाउ। ठीक है, भी हौली भी मेरी मीनस कि प्रेजेंट दसांगे बहुत पॉपूलर आ। ठीक है, बिकॉज नाउ डे एवरीथिंग की आ ऑनलाइन आ। ठीक है, भावें वो ऑफिशियल वर्क देख लो चाहे पर्सनल काम देख लो सारे की आ वो ऑनलाइन ही होंगी है। ठीक है, सो आप दसांगे ਉਹਦੀ ਪਪੂਲੈਰਿਟੀ ਆਪਣੇ ਸਬਜੈਕਟਸ ਦੀ। ਨੈਕਸਟ 5th ਨੰਬਰ ਤੇ ਕੁਐਸਚਨ ਆ ਡੂ ਯੂ ਲਾਈਕ ਦੈਟ ਸਬਜੈਕਟ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਅਗਰ ਆਪਾਂ ਸਬਜੈਕਟ ਚੂਜ਼ ਕੀਤੇ ਆ ਆਪਣੇ ਪੂਰੇ ਫਿਊਚਰ ਲਈ ਸੋ ਆਪਣੇ ਕਰੀਅਰ ਲਈ ਸੋ ਉਹ ਸਬਜੈਕਟ ਕੀ ਹੋਊਗੇ ਬਹੁਤ ਹੀ ਮੀਨਸ ਕਿ ਤੁਹਾਡਾ ਇੰਟਰਸਟ ਹੋਊਗਾ ਤੁਸੀਂ ਤਾਂ ਹੀ ਚੂਜ਼ ਕੀਤੇ। ਹੁਣ ਨੋਰਮਲ ਜਿਸ ਬੱਚਾ ਦਾ ਆਰਟਸ ਦਾ ਬੱਚਾ ਹੈ ਠੀਕ ਆ ਉਹਦਾ ਬਿਲਕੁਲ ਇੰਟਰਸਟ ਹੈ ਹੀ ਨਹੀਂ ਸਾਇੰਸ, ਫਿਰ ਉਹ ਸਾਇੰਸ ਦੀ ਮੈਡੀਕਲ ਨੋਨ ਮੈਡੀਕਲ ਨਹੀਂ ਕਰ ਸਕਦਾ ਨਾ ਪਲੱਸ 2 'ਚ। ਸੋ ਸਬਜੈਕਟ ਆਪਾਂ ਉਹੀ ਲਵਾਂਗੇ ਜਿਹਦੀ ਆਪਾਂ ਲਾਈਕ ਕਰਦੇ ਹੋਵਾਂਗੇ ਜਿਹਨਾਂ ਵਿੱਚ ਆਪਾਂ ਥੋੜ੍ਹਾ ਬਹੁਤਾ ਇੰਟਰਸਟ ਹੋਊਗਾ। ਸੋ ਇਹਦਾ ਆਂਸਰ ਵੀ ਆਪਾਂ ਪੋਜ਼ੀਟਿਵ ਹੀ ਦੇਵਾਂਗੇ। ਠੀਕ ਆ, ਨੈਕਸਟ ਕੁਐਸਚਨ ਕੀ ਆ ਗਿਆ ਵਟ ਆਰ ਦੀ ਮੇਨ ਪਰਪਸ ਆਫ ਯੂਅਰ ਸਬਜੈਕਟ, ਮੇਨ ਪਰਪਸ ਦੱਸਾਂਗੇ ਸਬਜੈਕਟਸ ਦਾ। ਇਹਦੇ ਵਿੱਚ ਤੁਸੀਂ ਇਹ ਵੀ ਦੱਸ ਸਕਦੇ ਆ ਵੀ ਜਿਹੜੇ ਤੁਸੀਂ ਸਬਜੈਕਟ ਕੀਤੇ ਸੀ ਮੀਨਸ ਕਿ ਪਾਸ ਆਊਟ ਕੀਤੇ ਆ ਆਪਣੀ ਬੈਚਲਰ ਜਾਂ ਪਲੱਸ 2 ਕਲਾਸ ਵਿੱਚ ਉਹ ਤੁਹਾਨੂੰ ਲੱਗਦਾ ਵੀ ਹਾਂ ਇਹ ਪੋਪੂਲਰ ਦਾ ਸਪੈਕਟ ਦੱਸ ਦਾਂਗੇ ਵੀ ਹਾਂ ਇਹ ਬਹੁਤ ਪੋਪੂਲਰ ਸੀ ਜਾਂ ਮੈਂ ਵੈਬ ਡਿਜ਼ਾਈਨਿੰਗ ਕੀਤੀ ਆ। ਸੋ ਮੇਰੇ ਹਿਸਾਬ ਨਾਲ ਅੱਜ ਕੱਲ੍ਹ ਸਾਰਾ ਕੁਛ ਆਨਲਾਈਨ ਵੈਬਸਾਈਟਸ ਵਗੈਰਾ ਰੈਡੀ ਹੁੰਦੀਆਂ। ਸੋ ਮੇਰੇ ਹਿਸਾਬ ਨਾਲ ਮੇਰੇ ਕਿ ਬਹੁਤ ਵਧੀਆ ਮੇਰਾ ਐਸਪੈਕਟ ਆ ਇਸ ਸਬਜੈਕਟਸ ਦਾ। ਠੀਕ ਆ, ਨੈਕਸਟ ਕੁਐਸਚਨ ਆ डू यू प्लान टू गैट जॉब इन द सेम फील्ड एज योर सब्जेक्ट, ਇਹਦਾ ਆਨਸਰ ਵੀ ਆਪਾਂ ਯੈਸ ਦੇਵਾਂਗੇ ਅਫਕੋਰਸ ਡੈਫੀਨੇਟਲੀ। ठीक है, आई गैट जॉब इन सेम फील्ड बिकॉज क्यों आई क्योंकि अपन फील्ड सेम फील्ड क्यों लवेंगे क्योंकि आप सोच जाएंगे ये बहुत वैल पेड आ। ठीक है, सो आप यही गल कहांगे या फिर आप कहांगे भी हाँ डेफिनेटली जे मैं अपनी बैचलर इस की है तो मैं मास्टर इस फील्ड में ही करके अपनी तो मैं इस तो बाद बहुत ही वधिया एक अपना बिजनेस एस्टैबलिश करूँगा। ठीक है, लास्ट क्वेश्चन आ ऑप्शनल होंगे वैसे कुछ भी लैंदे होंगे आ वट वाज योर फर्स्ट डे लाइक। ठीक है, ये आप दसना होंगे भी अपना पहला डे किदां दा सीगा उस स्कूल उस इंस्टीट्यूट वो आप एक्सप्लेन
ਐਕਸਪਲੇਨ ਕਰ ਦਾਂਗੇ ਕਿ ਆਈ ਵਾਸ ਨਰਵਸ ਸੀ ਜਾਂ ਕੀ ਸੀ, ਠੀਕ ਹੈ, ਨਰਵਸ ਸੀ ਥੋੜਾ ਬਹੁਤਾ ਜਾਂ ਲੋ ਕੌਨਫੀਡੈਂਸ ਫੀਲ ਕਰ ਰਿਹਾ ਸੀ ਬਿਕੋਜ਼ ਜਿੰਨੇ ਵੀ ਸੀ ਉਹ ਮੇਰੇ ਨਿਊ ਫਰੈਂਡ ਸੀ, ਨਿਊ ਟੀਚਰ ਸੀ। ਸੋ ਇਦਾਂ ਹੀ ਇਹ ਕੁਐਸਚਨ ਹੋ ਗਏ ਕਿ ਇਹਦੇ ਵਿੱਚੋਂ ਜਸਟ ਕੁਆਲੀਫਿਕੇਸ਼ਨ ਜਾਂ ਸਟੱਡੀ ਪਿੱਛੇ ਜਿਹਦੇ ਨਾਲ ਸਟੱਡੀ ਬਾਰੇ ਪੁੱਛੂਗਾ। ਸੋ ਨੈਕਸਟ ਵੀਡੀਓ ਵਿੱਚ ਮੈਂ ਤੁਹਾਨੂੰ ਫੈਮਿਲੀ, ਹੋਮ ਟਾਊਨ, ਕੰਟਰੀ ਬਾਰੇ ਦੱਸੂਗੀ। ਸੋ ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੋਗੀ। ਸੋ ਥੈਂਕ ਯੂ ਸੋ ਮਚ, ਠੀਕ ਹੈ।